ਸਤਿ ਸ਼੍ਰੀ ਅਕਾਲ ਪੰਜਾਬੀਓ, ਠੀਕ ਹੋਵੋਗੇ, ਵਧੀਆ ਹੋਵੋਗੇ। ਮੈਂ ਤੁਹਾਡਾ ਆਪਣਾ ਸਿਕੰਦਰ ਸਿੰਘ ਮਾਨ, ਪਿੰਡ ਬੁਰਜਿਆਰੀ ਬਾਈ ਜੀ। ਅੱਜ ਮੋਗਾ ਟਰੈਕਟਰ ਮੰਡੀ ਤੇ ਪਹੁੰਚੇ ਸੀ। ਬੁੱਗੀਪੁਰੇ ਵਾਲੇ ਚੌਂਕ 'ਚ ਮੋਗਾ ਟਰੈਕਟਰ ਮੰਡੀ ਲੱਗਦੀ ਹੈ ਤੇ ਬਾਈਆਂ ਕੋਲੇ ਆ ਬਾਈ ਗੁਰਪ੍ਰੀਤ ਕੋਲੇ ਨਿਗਾਹ ਮਰਵਾ ਦੇ ਬੱਬੂ ਤੇ ਸਾਹਮਣੇ ਨੰਬਰ ਚੱਲ ਰਹੇ ਨੇ। ਇਹ ਆ ਬਾਈਆਂ ਦਾ ਟਰੈਕਟਰ ਸੇਲ ਪਰਚੇਜ ਦਾ ਕੰਮ ਤੇ ਦੁਬਾਰੇ ਫੇਰ ਨਿਗਾਹ ਮਰਵਾ ਦੇ ਬੱਬੂ। ਗੁਰਪ੍ਰੀਤ ਸਤੋਤਰ ਸੁਖਦੇਵ ਸਿੰਘ ਟਰੈਕਟਰ ਸੇਲ ਪਰਚੇਜ ਦਾ ਬਾਈਆਂ ਦਾ ਕੰਮ ਹੈ। ਵਧੀਆ ਕੰਡੀਸ਼ਨਾਂ ਦੇ ਬਾਈਆਂ ਕੋਲ ਟਰੈਕਟਰ ਹੁੰਦੇ ਆ। ਬਾਈਆਂ ਤੋਂ ਖਰੀਦਦਾਰੀ ਕਰੋ ਆ ਕੇ। ਟਰੈਕਟਰ ਤੋਂ ਸਟਾਰਟ ਕਰਦੇ ਆ ਹੌਲੈਂਡ ਤੋਂ। ਲਓ ਵੀ ਸਾਹਮਣੇ ਆ ਗਿਆ ਹੌਲੈਂਡ 3730, ਦੇਖ ਸਕਦੇ ਹੋ। ਸਪੈਸ਼ਲ ਇੰਜਨ ਹੈ, ਪਲੱਸ ਵਾਲਾ ਹੈ, ਸਾਫ ਸੁਥਰਾ ਟਰੈਕਟਰ ਹੈ। ਸਾਈਡ ਗੇਅਰ ਹੈ। ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ 80 ਤੋਂ 85 ਪੈਸੇ। MRF ਦੇ ਟਾਇਰ ਨੇ 16/9/28 ਦੇ ਨੇ। ਮੋਰਲੇ ਵੀ 80 ਤੋਂ 85 ਪੈਸੇ ਟਾਇਰ ਪਏ ਨੇ। ਪ੍ਰੈਸ਼ਰ ਕਟਾਈ ਹੈ ਤੇ ਫਾਈਬਰ ਦੀ ਹੁੱਡ ਲੱਗੀ ਹੋਈ ਹੈ। ਸਾਫ ਸੁਥਰਾ ਜਰਮਨ ਟਰੈਕਟਰ ਹੈ ਬਿਲਕੁਲ। 14 ਮਾਡਲ ਹੈ। 5,15,000 ਰੇਟ ਹੈ ਬਾਈ ਜੀ। ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਮੂਰੇ ਆ ਗਿਆ ਜੀ 5060E ਜੌਂਡੀਅਰ, ਦੇਖ ਸਕਦੇ ਹੋ। ਸਾਫ ਸੁਥਰਾ ਜਰਮਨ ਟਰੈਕਟਰ ਹੈ। ਸਾਈਡ ਗੇਅਰ ਹੈ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਬਾਈ, ਟਾਇਰ ਪਏ ਨੇ 90 ਤੋਂ 95 ਪੈਸੇ। 16/9/30 ਦੇ ਨੇ ਤੇ MRF ਦੇ ਟਾਇਰ ਨੇ ਤੇ 90 ਤੋਂ 95 ਪੈਸੇ ਅਗਲੇ ਪਏ ਨੇ। 16/50/20 ਦੇ ਨੇ ਤੇ ਮੂਰੇ ਹੈਵੀ ਬੰਪਰ ਲੱਗਿਆ ਹੋਇਆ। ਸਾਫ ਸੁਥਰਾ ਜੈਨੂਇਨ ਟਰੈਕਟਰ ਹੈ ਤੇ ਸਾਤਰੀ ਕਿਹੜੀ ਹੈ ਜੀ? ਕੱਪੜੇ ਵਾਲੀ ਸਾਤਰੀ ਆ ਬਾਈ ਜੀ। ਕੱਪੜੇ ਵਾਲੀ ਸਾਤਰੀ ਆ ਬਾਈ ਜੀ ਤੇ ਦੇਖ ਸਕਦੇ ਹੋ। ਸਾਫ ਸੁਥਰਾ ਜੈਨੂਇਨ ਟਰੈਕਟਰ ਹੈ। 14 ਮਾਡਲ ਹੈ ਬਾਈ। 5,22,000 ਮੁੱਲ ਹੈ। ਟੌਪ ਮਾਡਲ ਹੈ। ਲੋਨ ਵੀ ਇਹ ਤੇ ਬਾਈ ਜੀ ਹੋ ਜਾਊਗਾ। ਜੇ ਲੋਨ ਕਰਾਉਣਾ ਚਾਹੁੰਦੇ ਹੋ ਜਾਊਗਾ। ਮੂਰੇ ਆ ਗਿਆ ਜੀ ਮਹਿੰਦਰਾ 5245 DI, ਦੇਖ ਸਕਦੇ ਹੋ। ਸਾਫ ਸੁਥਰਾ ਜੈਨੂਇਨ ਟਰੈਕਟਰ ਹੈ। ਸੈਂਟਰ ਗੇਅਰ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ ਬਾਈ ਜੀ ਚੌਕੜਾ ਰੁਪਈਆ ਤੇ MRF ਦੇ ਟਾਇਰ ਨੇ ਬਾਈ ਜੀ। ਦੇਖ ਸਕਦੇ ਹੋ 13/28 ਦੇ ਟਾਇਰ ਨੇ। ਸਾਫ ਸੁਥਰਾ ਵੇਟ ਬੂਟ ਲੱਗੇ ਹੋਏ ਨੇ। ਸਾਫ ਸੁਥਰਾ ਜੈਨੂਇਨ ਟਰੈਕਟਰ ਹੈ, ਦੇਖ ਸਕਦੇ ਹੋ ਤੁਸੀਂ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, ਦੇਖ ਸਕਦੇ ਹੋ ਟਰੈਕਟਰ ਮਾਡਲ ਹੈ ਬਾਈ ਇਹ 8, 2,40,000 ਬਾਈ ਜੀ ਰੇਟ ਹੈ। 8 ਮਾਡਲ ਹੈ, 2,40,000 ਰੇਟ ਹੈ। ਸਾਫ ਸੁਥਰਾ ਜਰਮਨ ਟਰੈਕਟਰ ਹੈ। ਮੂਰੇ ਆ ਗਿਆ 855 ਜੀ, ਦੇਖ ਸਕਦੇ ਸਾਫ ਸੁਥਰਾ ਜਰਮਨ ਟਰੈਕਟਰ ਹੈ। ਰਿਵਰਸ PTO ਹੈ ਤੇ ਡਬਲ ਡਿਸਟ੍ਰੀਬਿਊਟਰ, ਡਬਲ ਪੰਪ ਤੇ ਸੈਂਟਰ ਗੇਅਰ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ 70 ਤੋਂ 75 ਪੈਸੇ। 14/9/28 ਦੇ ਟਾਇਰ ਨੇ ਤੇ ਅਗਲੇ ਰੇਡੀਅਲ ਨੇ। ਸਾਫ ਸੁਥਰਾ ਜਰਮਨ ਟਰੈਕਟਰ ਦੇਖ ਸਕਦੇ ਹੋ ਤੁਸੀਂ ਬਿਲਕੁਲ। ਤੇ ਜੇ ਮਾਡਲ ਦੀ ਗੱਲ ਕੀਤੀ ਜਾਵੇ ਆਪਣੀ, 15 ਮਾਡਲ ਹੈ। 4,95,000 ਰੇਟ ਹੈ ਬਾਈ ਜੀ। 4,95,000 ਰੇਟ ਹੈ। ਸਾਫ ਸੁਥਰਾ ਜਰਮਨ ਟਰੈਕਟਰ ਦੇਖ ਸਕਦੇ ਹੋ ਤੁਸੀਂ। ਮੂਰੇ ਆ ਗਿਆ ਜੀ ਸੋਨਾਲੀਕਾ, ਦੇਖ ਸਕਦੇ ਹੋ ਤੁਸੀਂ। ਸਿਕੰਦਰਾ 60 HP ਦੇਖ ਸਕਦੇ ਹੋ। 60 ਦਾ ਸਿਕੰਦਰਾ ਆ ਗਿਆ ਜੀ। ਸਾਈਡ ਗੇਅਰ ਆ ਗਿਆ। ਰਿਵਰਸ PTO, ਡਬਲ ਡਿਸਟ੍ਰੀਬਿਊਟਰ, ਡਬਲ ਪੰਪ ਆ ਗਿਆ। ਸਾਫ ਸੁਥਰਾ ਜਰਮਨ ਟਰੈਕਟਰ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ 70 ਤੋਂ 75 ਪੈਸੇ ਪਏ ਨੇ। ਸੀਐਟ ਦੇ ਟਾਇਰ ਨੇ 16/9/28 ਦੇ ਨੇ। ਸੀਐਟ ਦੇ ਟਾਇਰ ਨੇ 16/9/28 ਦੇ ਨੇ। 70 ਤੋਂ 75 ਪੈਸੇ ਅਗਲੇ ਪਏ ਨੇ। ਸਾਫ ਸੁਥਰਾ ਜਰਮਨ ਟਰੈਕਟਰ ਹੈ। ਸੈਂਪਲ ਕੱਪੜੇ ਦੀ ਸਾਤਰੀ ਹੈ। ਚੇਂਜਰ ਗੇਅਰ ਵਾਲਾ ਬਾਈ ਜੀ। 19 ਬੈਕ 19 ਮੂੰਹ ਟਰੈਕਟਰ ਤੁਸੀਂ ਦੇਖ ਸਕਦੇ ਹੋ। ਸਾਫ ਸੁਥਰਾ ਜਰਮਨ ਟਰੈਕਟਰ ਹੈ। ਜੇ ਮਾਡਲ ਦੀ ਗੱਲ ਕਰੀਏ ਆਪਾਂ, 20 ਮਾਡਲ ਹੈ। 6,25,000 ਬਾਈ ਜੀ ਰੇਟ ਹੈ ਇਹਦਾ। 6,25,000 ਰੇਟ ਹੈ। ਸਾਫ ਸੁਥਰਾ ਜਰਮਨ ਟਰੈਕਟਰ ਹੈ। ਮੂਰੇ ਅਰਜਨ ਆ ਗਿਆ ਜੀ 605 ਦੇਖ ਸਕਦੇ ਹੋ। ਸਾਫ ਸੁਥਰਾ ਜਰਮਨ ਟਰੈਕਟਰ ਹੈ। ਸੈਂਟਰ ਗੇਅਰ ਹੈ। ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ 60 ਤੋਂ 65 ਪੈਸੇ ਤੇ ਮਗਰਲੇ MRF ਦੇ ਨੇ, ਦੇਖ ਸਕਦੇ ਹੋ। ਵੱਡੇ ਟਾਇਰਾਂ 'ਚ ਆ ਗਿਆ ਤੇ ਮੂਰਲੇ ਵੀ MRF ਦੇ ਨੇ। ਸਾਫ ਸੁਥਰਾ ਜਰਮਨ ਟਰੈਕਟਰ ਹੈ। 19 ਮਾਡਲ ਹੈ। 5,85,000 ਬਾਈ ਜੀ ਰੇਟ ਹੈ ਇਹਦਾ। 5,85,000 ਰੇਟ ਹੈ। ਸਾਫ ਸੁਥਰਾ ਜਰਮਨ ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਆ ਗਿਆ ਜੀ ਸੋਨਾਲੀਕਾ 750, ਦੇਖ ਸਕਦੇ ਹੋ। ਸੋਨਾਲੀਕਾ 750 ਆ ਗਿਆ। ਸਾਫ ਸੁਥਰਾ ਜਰਮਨ ਟਰੈਕਟਰ ਹੈ। ਡਬਲ ਪੰਪ ਹੈ। ਸਾਈਡ ਗੇਅਰ ਹੈ। ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਮਗਰਲੇ ਟਾਇਰ ਪਏ ਨੇ 80 ਤੋਂ 85 ਪੈਸੇ, ਦੇਖ ਸਕਦੇ ਹੋ ਤੁਸੀਂ। ਵੇਟ ਬੂਟ ਲੱਗੇ ਹੋਏ ਨੇ, ਦੇਖ ਸਕਦੇ ਹੋ ਬਾਈ। 80 ਤੋਂ 85 ਪੈਸੇ ਅਗਲੇ। ਘੋੜਾ ਬੰਪਰ ਲੱਗਿਆ ਹੋਇਆ। ਤੇ ਜੇ ਮਾਡਲ ਦੀ ਗੱਲ ਕੀਤੀ ਜਾਵੇ, 8 ਮਾਡਲ ਹੈ। 3,45,000 ਰੇਟ ਹੈ ਬਾਈ ਜੀ। 3,45,000 ਰੇਟ ਹੈ।
ਸਾਫ ਸੁਥਰਾ ਜੈਨੂਇਨ ਟਰੈਕਟਰ ਹੈ, ਦੇਖ ਸਕਦੇ ਹੋ ਤੁਸੀਂ। ਫਾਈਬਰ ਦੀ ਹੁੱਡ ਲੱਗੀ ਹੋਈ ਹੈ। ਮੂਹਰੇ ਆ ਗਿਆ ਸੋਨਾਲੀਕਾ 60 ਦਾ ਜੀ RX, ਦੇਖ ਸਕਦੇ ਹੋ ਸਾਫ ਸੁਥਰਾ ਜੈਨੂਇਨ ਟਰੈਕਟਰ ਹੈ। ਤੇ ਸਾਈਡ ਗੇਅਰ ਆ ਗਿਆ, ਰਿਵਰਸ PTO ਡਬਲ ਡਿਸਟ੍ਰੀਬਿਊਟਰ ਤੇ ਦੇਖ ਸਕਦੇ ਹੋ ਤੁਸੀਂ। ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ ਚੌਕੜਾ ਰੁਪਈਆ ਬਾਈ ਜੀ, ਤੇ ਮਗਰਲੇ ਟਾਇਰ ਨੇ BKT ਦੇ, ਦੇਖ ਸਕਦੇ ਹੋ ਤੁਸੀਂ 16/9/28 ਦੇ ਨੇ, ਤੇ ਅਗਲੇ ਗੁਡੀਅਰ ਦੇ ਨੇ, ਦੇਖ ਸਕਦੇ ਹੋ ਸਾਫ ਸੁਥਰਾ ਜੈਨੂਇਨ ਟਰੈਕਟਰ ਹੈ। ਪੰਜਾਬ ਨੰਬਰ ਹੈ, 15 ਮਾਡਲ ਹੈ, 4,95,000 ਬਾਈ ਜੀ ਰੇਟ ਹੈ, ਦੇਖ ਸਕਦੇ ਹੋ ਤੁਸੀਂ। ਜੈਨੂਇਨ ਟਰੈਕਟਰ ਹੈ, 4,95 ਰੇਟ ਹੈ। ਮੂਰੇ 735 ਆ ਗਿਆ ਸਰਦਈ 'ਚ ਜੀ, ਸਵਰਾਜ 735 ਸਵਰਾਜ ਆ ਗਿਆ, ਦੇਖ ਸਕਦੇ ਹੋ ਤੁਸੀਂ। ਸਾਫ ਸੁਥਰਾ ਟਰੈਕਟਰ ਹੈ, ਬਾਹਰ ਪੰਪ ਵਾਲਾ। ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ ਅੱਧੇ ਟਾਇਰ MRF ਦੇ ਟਾਇਰ ਨੇ, ਅੱਧੇ ਟਾਇਰ ਪਏ ਨੇ, ਤੇ 60-70 ਪੈਸੇ ਮੂਰਲੇ ਪਏ ਨੇ। ਸਾਫ ਸੁਥਰਾ ਜੈਨੂਇਨ ਟਰੈਕਟਰ ਹੈ, 7 ਮਾਡਲ ਹੈ, 2,65,000 ਰੇਟ ਹੈ ਬਾਈ ਜੀ, 2,65,000 ਰੇਟ ਹੈ, ਦੇਖ ਸਕਦੇ ਹੋ ਤੁਸੀਂ। ਜੈਨੂਇਨ ਟਰੈਕਟਰ ਹੈ। ਮੂਹਰੇ ਆ ਗਿਆ ਜੀ 5204 ਜੌਂਡੀਆਰ ਕਾਲੇ ਢੱਡ ਵਾਲਾ, ਦੇਖ ਸਕਦੇ ਹੋ ਸਾਫ ਸੁਥਰਾ ਜੈਨੂਇਨ ਟਰੈਕਟਰ ਹੈ, ਸਾਈਡ ਗੇਅਰ ਹੈ। ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਮਗਰਲੇ ਟਾਇਰ ਪਏ ਨੇ ਰੁਪਈਆ, ਅਪੋਲੋ ਦੇ ਟਾਇਰ ਨੇ, 14/9/28 ਦੇ ਨੇ, ਰੁਪਈਆ ਪਏ ਨੇ। ਅਗਲੇ ਟਾਇਰ ਪਏ ਨੇ ਗੁਡੀਅਰ ਦੇ, ਤੇ ਹੈਵੀ ਬੰਪਰ ਲੱਗਿਆ ਹੋਇਆ, ਦੇਖ ਸਕਦੇ ਹੋ ਤੁਸੀਂ। 11 ਮਾਡਲ ਹੈ, 4,10,000 ਰੇਟ ਹੈ। 11 ਮਾਡਲ ਹੈ, 4,10,000 ਰੇਟ ਹੈ। ਸਾਫ ਸੁਥਰਾ ਜੈਨੂਇਨ ਟਰੈਕਟਰ ਹੈ, ਬਿਲਕੁਲ ਸੈਂਪਲ ਕੱਪੜੇ ਦੀ ਛਤਰੀ ਹੈ। ਮੂਰੇ ਮੇਂ ਆ ਗਿਆ ਜੀ 575, ਦੇਖ ਸਕਦੇ ਹੋ ਸਾਫ ਸੁਥਰਾ ਟਰੈਕਟਰ ਹੈ, ਡਬਲ ਪੰਪ ਹੈ, ਪ੍ਰੈਸ਼ਰ ਕਟਾਈ ਆ ਗਿਆ, ਸਾਈਡ ਗੇਅਰ ਆ ਗਿਆ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ 80 ਤੋਂ 85 ਪੈਸੇ ਪਏ ਨੇ, ਮਗਰਲੇ ਸੀਟ ਦੇ ਨੇ, ਤੇ ਅਗਲੇ MRF ਦੇ ਨੇ 80 ਤੋਂ 85 ਪੈਸੇ। ਹੈਵੀ ਬੰਪਰ ਲੱਗਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਸਾਫ ਸੁਥਰਾ ਜੈਨੂਇਨ ਟਰੈਕਟਰ ਹੈ, 17 ਮਾਡਲ ਹੈ, 4,75,000 ਬਾਈ ਜੀ ਰੇਟ ਹੈ, ਦੇਖ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਜੀ 3700 ਫੋਰਡ ਮੋਡੀਫਾਈ, 3700 ਫੋਰਡ ਆ ਗਿਆ ਮੋਡੀਫਾਈ, ਫਾਈਬਰ ਦੀ ਹੁੱਡ ਲੱਗੀ ਹੋਈ ਹੈ, ਦੇਖ ਸਕਦੇ ਹੋ। ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਬਾਈ ਚੌਕੜਾ ਪਏ ਨੇ ਰੁਪਈਆ, ਚੌਕੜਾ ਟਾਇਰ ਰੁਪਈਆ ਪਏ ਨੇ, ਤੇ ਥੱਲੇ 13/28 ਦੇ ਨੇ, ਤੇ ਦੇ ਸਾਫ ਸੁਥਰਾ ਜੈਨੂਇਨ ਟਰੈਕਟਰ ਹੈ, ਦੇਖ ਸਕਦੇ ਹੋ ਤੁਸੀਂ। ਆ ਗਿਆ ਜੀ, ਦੇਖ ਸਕਦੇ ਹੋ ਸਾਫ ਸੁਥਰਾ ਜੈਨੂਇਨ ਟਰੈਕਟਰ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ 40 ਤੋਂ 45 ਪੈਸੇ ਮਗਰਲੇ, ਤੇ ਅੱਧੇ ਟਾਇਰ ਪਏ ਨੇ ਮੂਰਲੇ। ਤੇ ਜੇ ਮਾਡਲ ਦੀ ਗੱਲ ਕੀਤੀ ਜਾਵੇ, ਮਾਡਲ ਹੈ ਇਹ 5, 1,95,000 ਰੇਟ ਹੈ ਬਾਈ ਜੀ ਇਹਦਾ। ਸਾਫ ਸੁਥਰਾ ਜੈਨੂਇਨ ਟਰੈਕਟਰ ਹੈ, ਦੇਖ ਸਕਦੇ ਹੋ ਤੁਸੀਂ। ਸੈਂਟਰ ਗੇਅਰ ਹੈ, ਤੇ ਮੂਹਰੇ ਆ ਗਿਆ ਜੀ 59 ਦੇ, ਹਾਲਤ ਤੁਹਾਡੇ ਸਾਹਮਣੇ ਹੈ, 59 ਹਾਲਤ ਤੁਹਾਡੇ ਸਾਹਮਣੇ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ ਬਾਈ ਜੀ 60 ਤੋਂ 65 ਪੈਸੇ ਮਗਰਲੇ, ਤੇ ਅੱਧੇ ਟਾਇਰ ਮੂਰਲੇ ਨੇ, ਤੇ 87 ਮਾਡਲ ਹੈ, 1,75,000 ਰੇਟ ਹੈ ਬਾਈ ਜੀ ਇਹਦਾ। 87 ਮਾਡਲ 1,75,000 ਰੇਟ ਹੈ, ਤੇ ਟਰੈਕਟਰ ਤੁਹਾਡੇ ਸਾਹਮਣੇ ਹੈ ਬਾਈ ਜੀ, ਸੈਂਪਲ ਕੱਪੜੇ ਦੀ ਛਤਰੀ ਹੈ। ਮੂਹਰੇ ਆ ਗਿਆ 855 ਜੀ, ਦੇਖ ਸਕਦੇ ਹੋ ਬਾਹਰ ਪੰਪ ਵਾਲਾ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਮਗਰਲੇ ਪਏ ਨੇ ਅੱਧੇ, ਮੂਰਲੇ ਵੀ ਅੱਧੇ, ਤੇ ਸਾਦੀ ਕਟਾਈ ਹੈ। 7 ਮਾਡਲ ਹੈ, 3,15,000 ਰੇਟ ਹੈ ਬਾਈ ਜੀ ਇਹਦਾ, 3,15 ਰੇਟ ਹੈ, ਦੇਖ ਸਕਦੇ ਹੋ। ਸਾਫ ਸੁਥਰਾ ਜੈਨੂਇਨ ਟਰੈਕਟਰ ਹੈ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।